ਪੁਰਤਗਾਲ ਦੀ ਬੁਲਟ ਦੇਖ ਲਓ ਜੀ। ਇਟਲੀ ਚ ਵੈਨਿਸ ਸ਼ਹਿਰ ਹੈਗਾ ਜਿੱਥੇ ਸਿਰਫ ਕਨਾਲਸ ਹੈਗੀਆਂ ਨੇ। ਮੈਂ ਸੋਚਿਆ ਸੀ ਮੈਂ ਇਕੱਲਾ ਹੀ ਹੈਗਾ। ਆਰਕੀਟੈਕਚਰ ਦੇਖੋ ਜੀ ਤੁਸੀਂ ਇੱਥੇ ਦੀ ਬਿਲਡਿੰਗਾਂ ਦਾ। मैं तो उठ गया सीगा सवेरे जल्दी, बच्चे सारे सुते पे ने, तो मैं जो उठाया तो मैं अपनी विंडो में देखा कि हल्का हल्का धुंध जी छाई हुई है। मैं कहा यार सर्दियों का वेला है या गर्मियों का है, तुम देखो जरा है धुंध छाई हुई है। इतने जिम्मे अपने पिंड त्रेल पैंती है, लोगों ने कोटियाँ स्वर्थ कट लिते है। देखो सामने, और मैनू भी महसूस हो रहा है कि त्रेल मेरे उत्ते गिर रही है। चलते हैं उत्थे बीच से, देखते उत्थे तक किस तरह नज़ारा है। बीच के नेड़े जिन्ने भी घर ने उन्हां दी एक प्रॉब्लम हैगी है, जो तुसी घर के अंदर जाने हो ना। असी खिखोन गए सीगे ते उत्थे खिखोन दे विच एक होटल लिता सी, लास्ट जिहड़ा साडा खिखोन वाला वीडियो सीगा, ते उत्थे भी महसूस करिया और इस घर च भी इस अपार्टमेंट च भी महसूस करिया कि जो तुसी अंदर जाने हो ना बीच एरिया दे विच जो घर हैगे ने ते तुहानू एक स्मैल सीलन जिहदी पानी दी आउंदी रहिंदी। वो थोड़ा हाँ, क्योंकि वो जो तुसी थोड़ी देर खिड़कियाँ वगैरह खोल दोगे फिर ठीक हो जाती है, ये एक प्रॉब्लम है इतनी की। इन्नी सवेरे सवेरे तो मैं नहीं लगता कोई होगा मेरे अलावा, तो बस देखने जा रहे हैं। हाले धुप्प का कोई नामो निशान नहीं है, तो देखते हैं कि छलों की आवाज़ आ रही है समुद्र की, लेकिन दिख नहीं रहा है धुंध करके। छलां बहुत तेज चल रही ने हाले भी, ब्यूटी बिल्डिंग दिख नहीं रही साड़ी, देख लो इन्नी इतने धुंध हो गई इस वक्त। थोड़ा वॉक करते हैं, धुंध इन्नी हो गई है कि थोड़ी दूर तो बाद दिखता नहीं है कुछ भी। हाले बारिश वगैरह सब बंद है ने। वैसे तो मैं देखना है कि सनराइज़ किस तरह का होंगे इतने, वो कुछ शॉट वॉट लेने से फोटो लेनी सी, मगर इतने इस वक्त मैं कल्ला ही है। त्रेल पै रही है, हल्की हल्की ठंड हो गई है, छलों की आवाज़ है ने, समुंदर पूरे जोबन ते दिख नहीं रहा, मगर हूँ आप चलते हैं वापस। बच्चे सारे सुते पे ने, इधर हो जाने ये दूसरी दूसरा रास्ता है वो नहीं है जिथे मैं आया सीगा। जगह सोहनी है, मगर आ लोग आन भी लग गए ने सवेरे सवेरे बीच से। मैं सोचा सी मैं कल्ला ही है, पर हूँ लोग भी आ रहे हैं बीच पर। लोकल तो नहीं होंगे साढ़े वागू, कोई टूरिस्ट ही होगा इतने लोगों के अपने कामों का चल जाना होंगे या वैसे ज़्यादा इतने टूरिस्ट ही है ने। लेकिन कल असी कल जो असी घूम रहे इतने एक गल मैं देखने मिली हैगी है कि कॉफ़ी असी लभ रहे कल पीने वास्ते, कितने भी सानू कॉफ़ी विद मिल्क नहीं मिलिया है। हाँ एक जगह उन्होंने कहा कि जी मशीन वाली होंगी है नेस कैफे नेस एक्सप्रेस जी होंगी है,
ਉਹ ਜਿਹੜੀ ਕੈਪਸੂਲ ਵਾਲੀ ਕੈਫੇ ਹੈ ਉਹ ਵੀ ਮਿਲੀ ਸੀ। ਉਹਦੇ ਵਿੱਚ ਇੱਕ ਕੈਪਸੂਲ ਆਉਂਦਾ ਹੈ ਜਿਹਦੇ ਅੰਦਰ ਮਿਲਕ ਹੁੰਦਾ ਆ। ਵੈਸੇ ਜੇ ਤੁਸੀਂ ਸਪੇਨ 'ਚ ਕਿਤੇ ਵੀ ਜਾਓਗੇ ਤੁਸੀਂ ਕੌਫੀ ਵਿਦ ਮਿਲਕ ਜਾਂ ਵਿਦਆਊਟ ਮਿਲਕ ਵੀ ਕੌਫੀ ਲੈਂਦੇ ਹੋ ਅਤੇ ਹਰ ਜਗ੍ਹਾ ਅਵੇਲੇਬਲ ਹੈ, ਇੱਥੇ ਨਹੀਂ ਹੈ, ਕਿਤੇ ਵੀ ਨਹੀਂ ਮਿਲੇਗੀ। ਸਵੇਰੇ ਸਵੇਰੇ ਮੋਰਨਿੰਗ ਵਾਕ ਦਾ ਆਪਣੀ ਮਜ਼ਾ ਆਵੇ, ਇੱਕਦਮ ਫਰੈਸ਼ ਬੰਦਾ ਫੀਲ ਹੁੰਦਾ, ਨਹਾ ਧੋ ਕੇ ਪਾਠ ਕਰਕੇ ਬੰਦਾ ਆਵੇ। ਜਸਲੀਨ ਦਾ ਬ੍ਰੇਕਫਾਸਟ ਐਸੀ ਮੈਨੂੰ ਪਿੱਛੇ ਰਹਿਣਾ ਫਰੂਟ ਖਾਂਦੇ ਤੂੰ ਅੱਜ ਨਾਲ ਮਗਦਲੇਨਾ ਸੈਂਡਵਿਚ ਇੱਕ ਬੰਦਾ ਸਾਡਾ ਸੁੱਤਾ ਪਿਆ ਹਾਲੇ ਤਾਂ ਟੀ ਵੀ ਦੇਖਦੇ ਦੇਖਦੇ ਟਰਮੀਨੇਟਰ ਫਿਲਮ ਦੇਖੀ ਉਹਨੇ ਰਾਤੀ ਹੈ ਨਾ ਜੁਗੀ ਤੂੰ ਜੁਗੀ ਨਹੀਂ ਚਲੋ ਫਿਰ ਜਲਦੀ ਜਲਦੀ ਖਾਣਾ ਖਾਓ ਤਿਆਰ ਅਤੇ ਜੂਵੀ ਔਰ ਜੱਸੀ ਵੀ ਤਿਆਰ ਹੋ ਗਏ ਸਾਰੇ ਤਿਆਰ ਹੋ ਰਹੇ ਨੇ ਬਸ ਅਤੇ ਇਸ ਤੋਂ ਬਾਅਦ ਆਪਾਂ ਚੱਲਣਾ ਹੈਗਾ ਅਵੇਰੋ ਸ਼ਹਿਰ ਦੇ ਵੱਲ। ਅੱਜ ਸ਼ਹਿਰ ਦਾ ਟੂਰ ਹੈਗਾ ਆ, ਇਹ ਸਾਡਾ ਲਿਵਿੰਗ ਏਰੀਆ ਅਤੇ ਬਸ ਹੁਣ ਨਿਕਲਣਾ ਹੈਗਾ ਆ। ਆਪਾਂ ਵੇਟ ਕਰ ਰਹੇ ਹਾਂ, ਬਾਕੀ ਸਾਰੇ ਹਲਕੇ ਹਲਕੇ ਤਿਆਰ ਹੋ ਕੇ ਫਾਈਨਲ ਟੱਚ ਦੇ ਰਹੇ ਨੇ ਆਪਣੇ ਆਪਣੇ। ਰਾਤੀ ਜਿਸ ਟਾਵਰ 'ਤੇ ਆਪਾਂ ਗਏ ਸੀਗੇ ਵਾਸ਼ ਟਾਵਰ, ਇਹ ਉਹਦੀ ਡਮੀ ਹੈ, ਪੁਰਤਗਾਲ ਦਾ ਸਭ ਤੋਂ ਉੱਚਾ ਵਾਸ਼ ਟਾਵਰ ਹੈਗਾ ਉਹ, ਇਹ ਜੋ ਵੀ ਗੇਮਰ ਹਾਂ ਪੁਰਤਗਾਲ ਦਾ ਸਭ ਤੋਂ ਉੱਚਾ ਵਾਸ਼ ਟਾਵਰ ਹੈ। ਔਰ ਜਿਹੜੇ ਇਬੈਰੀਕੋ ਰੀਜਨ ਦਾ ਹੈਗਾ ਸੈਕਿੰਡ ਹਾਈਐਸਟ ਹਾਈਟ ਹੈ ਉਹਦੀ। ਅਤੇ ਅੱਜ ਅਸੀਂ ਜਾਵਾਂਗੇ ਜੀ ਅਵੇਰੋ। ਅਵੇਰੋ ਸ਼ਹਿਰ ਦੇ ਵਿੱਚ ਇੱਕ ਕਨਾਲਸ ਵਗੈਰਾ ਹੈਗੇ ਨੇ ਜਿੱਥੇ ਬੋਟ ਵਗੈਰਾ ਬੋਟਿੰਗ ਹੁੰਦੀ ਹੈ। ਵੈਸੇ ਤਾਂ ਮਿਊਜ਼ੀਅਮ ਵੀ ਹੈ, ਕੈਥੇਡ੍ਰਲ ਵੀ ਹੈ, ਮੋਨੈਸਟਰੀ ਵੀ ਹੈ ਉੱਥੇ, ਪਰ ਪਤਾ ਨਹੀਂ ਕਿੰਨਾ ਕੁ ਟਾਈਮ ਮਿਲੂਗਾ ਸਾਨੂੰ ਦੇਖਣ ਵਾਸਤੇ ਨਹੀਂ, ਕਿਉਂਕਿ ਇਹ ਸਭ ਚੀਜ਼ਾਂ ਬੱਚਿਆਂ ਨੂੰ ਬੋਰਿੰਗ ਲੱਗਦੀਆਂ ਨੇ। ਉਹ ਜਸਲੀਨ ਨਹੀਂ ਜਾਣਾ ਚਾਹੁੰਦੀ ਉੱਥੇ ਹੈ ਨਾ ਨਹੀਂ। ਅਤੇ ਆਪਾਂ ਦੇਖਾਂਗੇ ਮੇਨ ਆਪਾਂ ਸ਼ਹਿਰ ਘੁੰਮਣਾ ਬਸ, ਹੋਰ ਕੁਛ ਨਹੀਂ, ਕਿਉਂਕਿ ਪਲਾਇਆ ਆਪਾਂ ਅੱਜ ਹੋ ਕੱਲ੍ਹ ਹੋ ਚੁੱਕੇ ਹਾਂ ਆਪਾਂ ਬੀਚ ਦੇ ਉੱਤੇ, ਅਤੇ ਅੱਜ ਬੀਚ ਵਾਲੇ ਆਸਾਰ ਨਜ਼ਰ ਨਹੀਂ ਆ ਰਹੇ ਹੈਗੇ ਕਿਉਂਕਿ ਠੰਡ ਹੈਗੀ ਹੈ। ਮੈਂ ਆਪਣੇ ਸਰਦੀਆਂ ਦੇ ਕੱਪੜੇ ਨਹੀਂ ਲੈ ਕੇ ਆਇਆ, ਬੱਚੇ ਦੇ ਲੈ ਕੇ ਆਏ ਸੀਗੇ, ਅਤੇ ਮੈਂ ਫੁੱਲ ਸਲੀਵਸ ਵਾਲੀ ਸ਼ਰਟ ਉੱਤੇ ਪਾ ਲਈ ਹੈਗੀ, ਇਸੇ ਕਰਕੇ ਕਿ ਠੰਡ ਹੈਗੀ ਹੈ ਬਾਹਰ। ਯੂਵੀ ਵੀ ਲੈ ਕੇ ਆਇਆ, ਜੱਸੀ ਵੀ ਲੈ ਕੇ ਆਈ ਹੈ, ਮੈਂ ਹੀ ਨਹੀਂ ਲੈ ਕੇ ਆਇਆ ਸੀ ਸਰ। ਠੰਡ ਅੱਛੀ ਖਾਸੀ ਹੈਗੀ ਹੈ, ਬੈਡ ਲੱਕ ਬੈਡ ਲੈ ਕੇ ਗਏ ਕਿਉਂਕਿ ਜੱਸੀ ਨੇ ਮੇਰੇ ਕੱਪੜੇ ਨਹੀਂ ਪੈਕ ਕਰੇ ਔਰ ਨਾ ਹੀ ਮੇਰਾ ਪਤਾ। ਅਰੇ ਮਾਂ ਮੰਮੀ ਨੂੰ ਕਿਹਾ ਸੀ ਹੈਗਾ ਜੀ ਅਵੇਰੋ ਸ਼ਹਿਰ ਸੈਂਟਰ 'ਚ ਅਸੀਂ ਆ ਗਏ ਹਾਂ, ਗੱਡੀ ਪਾਰਕ ਕਰ ਦਿੱਤੀ ਹੈ ਇੱਥੇ ਅਤੇ ਹੁਣ ਐਕਸਪਲੋਰ ਕਰਨਾ ਹੈਗਾ। ਬਹੁਤ ਹੀ ਪੁਰਾਣਾ ਸ਼ਹਿਰ ਹੈਗਾ, ਆਪਣੇ ਇੱਥੇ ਦੇਸੀ ਬੰਦੇ ਵੀ ਬਹੁਤ ਹੈਗੇ ਨੇ ਇੰਡੀਆ ਤੋਂ ਪਾਕਿਸਤਾਨ ਤੋਂ, ਅਤੇ ਹਾਲੇ ਤੱਕ ਤਾਂ ਕੋਈ ਇਨਵੈਸਟਰ ਨਜ਼ਰ ਨਹੀਂ ਆਇਆ ਹੈਗਾ।
लेकिन जे कोई गोवा घूमया होवे ते और वो शहर च आवे ते उन्हें लगता है कि कुछ कुछ गोवा वर्गा ही है या गोवा लगता है पुर्तगाल वर्गा है। पुर्तगाल की बुलेट देख लो जी, बुलेट बुलेट मोटरसाइकिल। ये इत्थे दा थिएटर हैगा, यूरोप के थिएटर का कल्चर भी बहुत लोग पसंद करते ने थिएटर से भी। ये इत्थे दी म्यूनिसिपैलिटी का ऑफिस है। ये शायद इत्थे दी चर्च या कोई कैथेड्रल है वड्डा। सामने है अच्छा, इतने के घर का जो आर्किटेक्चर है कुछ डिफरेंट है स्पेन ना। टूरिस्ट आए हुए ने, गाइड लगे हुए ने। क्योंकि पुर्तगाल फिशिंग वास्ते बहुत फेमस है और इतने की कुछ फिशिंग सर्दीना वगैरह बहुत फेमस है। ये शॉप सिर्फ फिशिंग आइटम वास्ते जैसे पैक टीन पैक होते हैं, हर कलर के बॉक्स के डिफरेंट फिश है। ये है जी सेंटर इत्थे दा मेन, ते सामने जिहड़ी तुसी कनाल वेख रहे हो जिहड़े पुर्तगाल दे लोग ने इहनू कहिंदे ने वेनिस ऑफ पुर्तगाल या वेनिस शहर जिहड़ा इटली च है जिथे सारी कनाल हैगियां ने। शायद इतने कोई ट्रेडिशन हैगा, सब ने अपने अपने नाम के गेट पा के रिवर बने हुए हैं। ब्रिज के उत्ते भी वो सारे ब्रिज है, अगे भी है जो इस तरह के जेडे सामने बोट हैगी है। कई बंदे हैं अपने वक्रे वक्रे कल्चर है कहते हूँ आप बैठन लगे बोट के उत्ते, उतो काउंटर तो टिकट लेनी है तो फिर तुम बैठने। थोड़ा कंस्ट्रक्शन वर्क करके थोड़ा डिस्टर्ब होया इतने का एरिया,
ਵੇਖਦੇ ਬੜਾ ਨੀਟ ਐਂਡ ਕਲੀਨ ਤੇ ਆਰਗੇਨਾਈਜ਼ਡ ਹੈਗਾ। 5 minutitos. ¿Sí? Lo llevo ¿Está bien allí? Así? ¿O te quedas aquí conmigo? ¿Lo llevo no. este ticket allí? Eso. Este próximo, ¿no? No, no, lo, la roja, la sombrilla roja, al delante. ਫੁੱਲ ਹੈ ਉਹ ਕਹਿੰਦਾ ਉਹ ਕਹਿੰਦਾ ਉਹ ਵਾਲੀ 5 ਮਿੰਟ 'ਚ ਜਾਣ ਵਾਲੀ ਹੈ ਅਤੇ ਤੁਸੀਂ ਅੱਗੇ ਚਲੇ ਜਾਓ। ਅਤੇ ਹੁਣ ਅਸੀਂ ਚੱਲੇ ਹਾਂ ਜੀ, ਟਿਕਟ ਲੈ ਲਿੱਤੀ ਹੈਗੀ ਹੈ ਅਤੇ ਕਹਿੰਦਾ ਵੀ ਮੇਰੇ ਕੋਲ ਫੁੱਲ ਹੈ, ਤੁਸੀਂ ਅੱਗੇ ਰੈੱਡ ਵਾਲੀ 'ਚ ਚਲੇ ਜਾਓ, ਉਹ ਵੀ ਆਪਣਾ ਹੀ ਹੈਗਾ ਆ ਅਤੇ ਉੱਥੇ ਜਾ ਕੇ ਬੈਠ ਜਾਓ। ਜਸਲੀਨ ਸਫਲ ਔਰ ਜਿੱਥੇ ਰੈੱਡ ਅੰਬਰੇਲਾ ਲੱਗਿਆ ਹੋਇਆ ਉਹ ਵਾਲਾ ਹੈਗਾ, ਉਹਨੂੰ ਜਾ ਕੇ ਆਪਾਂ ਪੁੱਛਣਾ ਹੈਗਾ ਕਿ ਕਿੰਨੀ ਦੇਰ 'ਚ ਚੱਲੂਗੀ ਬੋਟ। ਬੋਟਾਂ ਦਾ ਵੀ ਇੱਥੇ ਪੂਰੀ ਫੁੱਲ ਚੱਲ ਰਹੀ ਹੈਗੀਆਂ ਨੇ। ਕੈਪਟਨ ਹੈਗਾ ਜੀ ਭਾਈ ਸਾਡਾ, ਇਹਨੇ ਚਲਾਉਣੀ ਹੈਗੀ ਗੱਡੀ ਗੱਡੀ ਹਾਂ ਬੋਟ ਹੀ ਹੈ, ਬੋਟ ਵੀ ਤਾਂ ਗੱਡੀ ਹੈਗੀ ਅਤੇ ਬੋਟ ਹੋ ਗਈ ਹੈ ਫੁੱਲ ਅਤੇ ਬੇੜੀ ਖੋਲ੍ਹ ਲਿੱਤੀ ਹੈ ਭਾਈ ਨੇ ਆਪਣੀ। ਇਹ ਸਾਹਮਣੇ ਜਿਹੜਾ ਚਿੱਟਾ ਤੁਸੀਂ ਢੇਰ ਦੇਖ ਰਹੇ ਨਮਕ ਦਾ ਹੈਗਾ, ਜਿਹੜੀ ਇੱਥੇ ਰੀਵਰ ਨੂੰ ਰੀਆ ਕਹਿੰਦੇ ਨੇ ਉਹਦੇ ਵਿੱਚ ਨਮਕ ਹੁੰਦਾ, ਉਹ ਜਿਹੜੀ ਨੋਰਮਲ ਹੁੰਦੀ ਹੈ ਉਹਨੂੰ ਰੀਓ ਕਹਿੰਦੇ ਨੇ, ਉਹ ਰੀਵਰ ਨੋਰਮਲ ਹੁੰਦੀ ਹੈ। ਔਰ ਇੱਥੇ ਨਮਕ ਦੀ ਬਹੁਤ ਜ਼ਿਆਦਾ ਖੇਤੀ ਹੁੰਦੀ ਹੈਗੀ। ਉਹ ਦੇਖੋ ਉੱਪਰ ਤੁਸੀਂ ਢੇਰ ਲੱਗੇ ਹੋਏ ਨੇ ਸਾਰੇ ਨਮਕ ਦੇ, ਇਸ ਰੀਵਰ ਦਾ ਨਾਮ ਹੈ ਰੀਆ ਅਵੇਰੋ। ਆਹ ਦੇਖ ਜਿਸ ਜੋ ਵੀ ਦੇਖ ਵਾਈਟ ਵਾਈਟ ਹੋ ਰਿਹਾ ਕਿਉਂਕਿ ਇੱਥੇ ਨਮਕ ਬਹੁਤ ਜ਼ਿਆਦਾ ਹੈ। ਓਲਡ ਹਿੱਸਾ ਹੈਗਾ ਓਲਡ ਅਵੇਰੋ, ਔਰ ਇੱਥੇ ਇਹਨੂੰ ਫਿਸ਼ਿੰਗ ਵਿਲੇਜ ਵੀ ਕਹਿੰਦੇ ਨੇ। ਇੰਨਾ ਨਮਕ ਹੈ ਅਤੇ ਉਹ ਪਾਣੀ ਵੀ ਵਾਈਟ ਵਾਈਟ ਹੋ ਰਿਹਾ। ਜ਼ਿਆਦਾ ਚੜ੍ਹਾਈ ਨਹੀਂ ਹੈਗੀ ਇਸ ਰਿਵਰ ਦੀ, ਲੇਕਿਨ ਫਿਰ ਵੀ ਉੱਥੇ ਟਰਨ ਕਰ ਲੈਂਦੇ ਨੇ। ਇਹ ਨਈ ਸਿਟੀ ਹੈਗੀ ਜੀ ਅਵੇਰੋ ਦੀ, ਜਿਹੜੀ ਤੁਹਾਨੂੰ ਸਕਾਈ ਸਕ੍ਰੈਪਰ ਦਿਖ ਰਹੇ ਨੇ। ਲੇਕਿਨ ਹੁਣ ਇੱਕ ਕਾਂਗਰਸ ਸੈਂਟਰ ਬਣਾ ਦਿੱਤਾ ਇਹਨਾਂ ਨੇ, 1896 ਉੱਪਰ ਲਿਖਿਆ ਹੋਇਆ। ਹੋਟਲ ਮਾਲੀਆ ਰੀਆ ਆਰਕੀਟੈਕਚਰ ਦੇਖੋ ਜੀ ਤੁਸੀਂ ਇੱਥੇ ਬਿਲਡਿੰਗਾਂ ਦਾ ਕਿੰਨਾ ਸੋਹਣਾ ਹੈਗਾ ਆ।
ਬਹੁਤ ਹੀ ਨੈਰੋ ਪੈਸੇਜ ਹੈਗਾ ਆ। ਹੁਣ ਦੇਖੋ ਸਾਹਮਣੇ ਬੋਟ ਆ ਰਹੀ ਹੈ ਔਰ ਉੱਪਰ ਬ੍ਰਿਜ ਹੈਗਾ ਆ, ਸਾਹਮਣੇ ਉਹ ਬ੍ਰਿਜ ਆ ਰਹੇ ਨੇ ਜਿਨ੍ਹਾਂ ਉੱਤੇ ਲੋਕਾਂ ਨੇ ਰਿਵਨ ਬੰਨ ਰੱਖੇ ਨੇ ਆਪਣੇ ਆਪਣੇ ਨਾਮ ਅਤੇ ਡੇਟ ਲਿਖ ਕੇ। ਲੱਗਦਾ ਜਿੱਦਾਂ ਕੋਈ ਮੰਨਤ ਵਗੈਰਾ ਨਹੀਂ ਮੰਨਦਾ ਹੈਗਾ ਆ। ਜੀ ਰਿਵਰ ਅਵੇਰੋ ਥੈਂਕ ਯੂ ਉਹ ਪਿੱਛੇ ਭਾਈ ਜਿਹੜਾ ਮੈਨੂੰ ਕਹਿੰਦਾ ਕਹਿੰਦਾ ਤੂੰ ਕਿੱਥੇ ਤੋਂ ਹੈਗਾ, ਮੈਂ ਕਿਹਾ ਮੈਂ ਇੰਡੀਆ ਤੋਂ ਹੈਗਾ, ਕਹਿੰਦਾ ਮੈਂ ਸਾਊਥ ਅਫਰੀਕਾ ਤੋਂ ਹੈਗਾ ਲੇਕਿਨ ਮੇਰੇ ਉੱਥੇ ਬੜੇ ਇੰਡੀਅਨ ਫਰੈਂਡਸ ਹੈਗੇ ਨੇ ਔਰ ਬੜੇ ਚੰਗੇ ਲੋਕ ਹੁੰਦੇ ਹੋ ਤੁਸੀਂ, ਕਹਿੰਦਾ ਮੈਂ ਕਿਹਾ ਥੈਂਕ ਯੂ ਚਲੋ ਬਰੀਗਾਦੂ। ਅਤੇ ਇਹ ਸੀਗੀ ਸਾਡੀ ਬੋਟ ਰਾਈਡ, ਵੈਸੇ ਤਕਰੀਬਨ ਅੱਧੇ ਘੰਟੇ ਦੀ ਸੀਗੀ ਮੇਰੇ ਖਿਆਲ ਤੋਂ ਜ਼ਿਆਦਾ ਹੀ। ਔਰ ਇਹ ਪੂਰੀ ਜੋ ਰਿਵਰ ਹੈ ਸਿਟੀ ਦੇ ਚਾਰੋਂ ਤਰਫ ਫੈਲੀ ਹੋਈ ਹੈ ਅਤੇ ਉਹਨੇ ਪੂਰਾ ਸਿਟੀ ਘੁਮਾਈ ਹੈਗੀ। ਅੱਛਾ ਸੀਗਾ ਟੂਰ। ਇਹਦੀ ਕੋਸਟ ਹੈਗੀ ਹੈ ਜੀ ਅਡਲਟ ਵਾਸਤੇ 15 ਯੂਰੋ ਪਰ ਹੈਡ, ਅਤੇ ਬੱਚੇ ਜਿਹੜੇ ਹੈਗੇ ਨੇ 5 ਸਾਲ ਤੱਕ ਫਰੀ ਹੈਗੇ ਨੇ, ਉਸ ਤੋਂ ਉੱਪਰ 18 ਸਾਲ ਤੱਕ 6 ਯੂਰੋ ਪਰ ਹੈਡ।